शरीर, पर फिर दुख की गल के जुड़े हुए घटने टुटे हुए जाते ने जुड़े हुए बहुत घट तो मिले हुए मिल जाएंगे, जुड़िया मिलना मुश्किल मिले। धर्म स्थान तीर्थां ते तिल सिटन नू जगह नहीं, इन्नी भीड़ है तिल सिटन धर्म स्थान ते। दुख नाले कहना पैंदा भीड़ इन्नी है कि गिनती नहीं, धर्मी कोई लभदा नहीं। धर्म स्थान भरे पए धर्मी कोई लभदा नहीं, ज्ञानियां दा तोड़ा नहीं, गुरु दा तोड़ा नहीं, गुरुआं दा गुरुआं दी गिनती तो हुण वध गई है, चेले ही नहीं लभदे। आखो सतनाम गुरु है गुरु, जिधर देखो ज्ञान देण वाले लखां मिलणगे, लखां तुहानूं ज्ञानी लभना औखा है। भेख पाउण वाले तुहानूं लखां मिलणगे, ना पूर्ण खालसा ते ना कोई महापुरश लभना औखा है। बिच करोड़ां मिलणगे तुहानूं राम राम वाहिगुरु अल्लाह अल्लाह करन वाले, करोड़ां विच्चों कोई एक होगा जिहदे हिरदे वाहिगुरु वसदा होवे। कहो नानक कोटन में को नारायण, बहुत घट ने मिले हुए दिखणगे तुहानूं, जुड़े घट होणगे। दो तरह का मेल है जोड़े गुरसिख प्यारे संसार विच, एक सजाती मेल है एक विजाती मेल, सिर्फ दो तरह के मेल ने। सजाती मेल है किनियां डेरियां होणगियां इत्थे टोरंटो विच, ना अपने पिंडां विच किन्ने घर घर मझां गाईयां ने, वो सारे पिंड का दुध डेयरी में एक जगह इकट्ठा कर दिता जाता। जिन्ना दुध एक ड्रम विच पै गया वो सजाती मेल है। जे पिंड का सरपंच कवे मेरी वाली महल का जुदा कट के दो, नहीं निकल सकते। लखां महसां गवां का दुध इकट्ठा कर दो, करदे सार एक हो जूगा, दुआ नहीं देखो। बजाती मेल की होंदा है, लखां अरबां साल हो गए पानी विच पत्थर पे है, पानी नूं पत्थर पत्थर नूं पानी मिलता गया, मिले हुए भी जुदे ही ने। अज के आखो सतनाम, ये हुण आपां ने परखणे भाई, आपां गुरु कोल आउंदे तां हैं कि साडा मेल सजाती है कि विजाती। कोई करोड़ां विचों इहो जिहे महापुरश होणे है जेड़े दुध विच दुध पाया पानी विच पानी पाया एक हो गए, नहीं ते मेरे वर्गियां दी गिनती है पत्थर जुदा तुरिया फिरदा ते पानी जुदा तुरिया फिरदा होए कट्ठे। इसे वचन ते मैं तुहाडे नाल बेनती करनी है, जेठ जुड़ंदा जेता जुड़ गए ते की बनूगा, जे ना जुड़े ते की बनूगा। श्री गुरु गोबिंद सिंह महाराज श्री आनंदपुर साहब राज रहे, ये तुहाडे आनंदगढ़ साहब का इतिहास है ते पुरातन पंज ग्रंथां विच लिखिया होया जो साडे पुरातन पंज ग्रंथ ने। ज्ञानी ज्ञान सिंह नूं पढ़ो, भाई संतोख सिंह जी नूं पढ़ो, सौ साखी पढ़ो, गुरु विलास पढ़ो ते गुरमुख प्यारे सब तो पुरानी गल्लां सेवा सिंह दीआं परचियां उन्होंने जीवन लिखे ने गुरु दसां गुरुआं दे। बराजे होए ने बहुत कट हुंदा सी आनंदपुर साहब, उस कट दा अंदाजा तुसी लायो कि 14 जगह लंगर पकदा सी तां संगत दा प्रशादा पूरा हुंदा सी। 14 जगह लंगर हर रोज, इह नहीं कि कट नूं लंगर वधदे ने, नहीं नहीं, सब तो वड्डा लंगर भाई साहब भाई नंद लाल जी का 24 घंटे चलता सी, 24 और उदों जिहड़ा कट हुंदा सी ना प्रेमियों, सिख कट हुंदे सी ब्राह्मण ज्यादा हुंदे सी। आनंदपुर साहब की गिणती है, सिखां की गिणती बहुत कट हुंदी सी क्योंकि साडी उदों गिणती ओह कट सी, ब्राह्मण बहुत जांदे सी आनंदपुर साहब। क्यों जांदे सी? उन्हां ब्राह्मणां नू
ਨੂੰ ਪਤਾ ਸੀ ਜੇ ਅਨੰਦਪੁਰ ਸਾਹਿਬ ਦੀ ਧਰਤੀ ਸਾਡੀ ਬਾਹ ਨਾ ਫੜਦੀ ਸਾਡਾ ਇਸ ਧਰਤੀ ਤੇ ਨੌ ਨਿਸ਼ਾਨ ਨਾ ਹੁੰਦਾ। ਉਹ ਸਮਝਦੇ ਸੀ ਸਾਡਾ ਨੌ ਨਿਸ਼ਾਨ ਦੀ ਵਾਰਸ ਅਨੰਦਪੁਰ ਸਾਹਿਬ ਦੀ ਧਰਤੀ। ਤਿਲਕ ਜੰਨੂ ਰਾਖਾ ਪ੍ਰਭ ਚੰਕਰ। ਇੱਥੇ ਤੱਕ ਹੁਣ ਸਮਾਂ ਨਹੀਂ, ਮੈਂ ਸਾਰੀ ਬੇਨਤੀ ਕਰਾਂ। ਜਿਸ ਪੰਡਿਤ ਕਿਰਪਾ ਰਾਮ ਜੀ ਦੇ ਕਹੇ ਤੇ ਦਸਮ ਪਾਤਸ਼ਾਹ ਨੇ ਆਪਣੇ ਪਿਤਾ ਨੂੰ ਆਖਿਆ ਜਾਓ ਆਪਣੀ ਕੁਰਬਾਨੀ ਦਿਓ ਤੇ ਹਿੰਦੂ ਧਰਮ ਬਚਾਓ, ਉਹ ਪੰਡਿਤ ਕਿਰਪਾ ਰਾਮ ਹੈਡ ਪ੍ਰੀਸਟ ਅਮਰਨਾਥ ਦਾ ਪੁਜਾਰੀ। ਜਿਵੇਂ ਸਿੱਖੋ ਤੁਹਾਡੇ ਧਰਮ ਵਿੱਚ ਹਰਿਮੰਦਰ ਸਭ ਤੋਂ ਉੱਚਾ ਸਥਾਨ ਹੈ, ਇਸਲਾਮ ਧਰਮ ਵਿੱਚ ਮੱਕਾ ਸਭ ਤੋਂ ਉੱਚਾ ਸਥਾਨ ਹੈ, ਈਸਾਈ ਧਰਮ ਦੇ ਵਿੱਚ ਯਰੂਸ਼ਲਮ ਜਿੱਥੇ ਈਸਾ ਕ੍ਰਾਈਸਟ ਨੂੰ ਫਾਂਸੀ ਦਿੱਤੀ ਹੈ, ਬੁੱਧ ਧਰਮ ਦੇ ਵਿੱਚ ਗਿਆ ਜਿਸ ਬਰੋਟੇ ਹੇਠ ਗਿਆਨ ਹੋਏ, ਇਸੇ ਤਰ੍ਹਾਂ ਹਿੰਦੂ ਧਰਮ ਦਾ ਸਭ ਤੋਂ ਪਵਿੱਤਰ ਸਥਾਨ ਅਮਰਨਾਥ ਦਾ ਮੰਦਰ ਹੈ ਕਸ਼ਮੀਰ ਦੇ ਵਿੱਚ, ਤੇ ਉੱਥੇ ਦਾ ਜਿਹੜਾ ਹੈਡ ਪ੍ਰੀਸਟ ਹੁੰਦਾ ਨਾ ਉਹ ਜੋ ਕਹਿ ਦੇਵੇ ਉਹ ਵਰਲਡ ਦੇ ਹਿੰਦੂ ਨੂੰ ਮਨਜ਼ੂਰ ਹੈ, ਵਰਲਡ ਦਾ ਹਿੰਦੂ ਉਹਦੇ ਅੱਗੇ ਸਿਰ ਝੁਕਾ ਦੂਗਾ। ਉਹ ਮੰਦਰ ਹੈ, ਤੁਸੀਂ ਟੀਵੀ ਤੇ ਉੱਥੇ ਦੀ ਯਾਤਰਾ ਦੇਖਦੇ ਹੋ, ਬੜੀ ਕਠਿਨ ਹੈ। ਉੱਥੇ ਪਾਰਵਤੀ ਨੂੰ ਸ਼ਿਵਜੀ ਮਹਾਰਾਜ ਨੇ ਅਮਰ ਕਥਾ ਸੁਣਾਈ, ਅਮਰ ਕਥਾ, ਤਾਂ ਉਹਦਾ ਅਮਰਨਾਥ ਮੰਦਰ ਹੈ। ਉੱਥੇ ਦੀ ਇੱਕ ਗੱਲ ਮੈਂ ਆਪਣੇ ਧਰਮ ਖਾਤਰ ਕਹਿਣ ਲੱਗੇ, ਉੱਥੇ ਦੀ ਕਥਾ ਹੈ ਕਿ ਸ਼ਿਵਜੀ ਮਹਾਰਾਜ ਸੁਣਾਉਂਦੇ ਗਏ ਤੇ ਸੁਣਨ ਵਾਲੀ ਪਾਰਵਤੀ ਸੌਂ ਗਈ। ਫਿਰ ਤੋਤੇ ਨੇ ਸੁਣੀ ਜੀ ਤੂੰ ਸੁਖਦੇਵ ਪੈਦਾ ਹੋਇਆ, ਸੁਖਨਾਮ ਤੋਤੇ ਦਾ। ਸੁਣਨ ਵਾਲੀ ਪਾਰਵਤੀ ਮਾਤਾ ਸੌਂ ਗਈ ਤੇ ਸ਼ਿਵਜੀ ਮਹਾਰਾਜ ਸੁਣਾਉਂਦੇ। ਆਪਣੇ ਚ ਕੀ ਹੋਇਆ ਪ੍ਰੇਮੀ, ਉੱਥੇ ਤਾਂ ਸੁਣਨ ਵਾਲੀ ਸੌਂਈ ਨਾ, ਸੁਣਾਉਣ ਵਾਲਾ ਸੁਣਾਉਂਦਾ ਗਿਆ। ਸਾਡੇ ਧਰਮ ਵਿੱਚ ਸੁਣਾਉਣ ਵਾਲੇ ਸੌਂਗੇ ਤੇ ਸੁਣਨ ਵਾਲੇ ਜਾਗਦੇ ਨੇ, ਅਕੋ ਸਤਨਾਮ। ਸਾਡੇ ਧਰਮ ਵਿੱਚ ਅੱਜ ਸਾਡੇ ਪ੍ਰਚਾਰਕ ਸੁੱਤੇ ਪਏ ਨੇ, ਸੁਣਨ ਨੂੰ ਤੁਸੀਂ ਤਿਆਰ ਹੋ, ਸੁਣਾਉਣ ਵਾਲੇ ਸੁੱਤੇ ਪਏ ਨੇ, ਸੁਣਾਉਣ ਵਾਲੇ। ਇਸੇ ਕਰਕੇ ਦਿਨ ਪਰ ਦਿਨ ਗੁਰੂ ਗ੍ਰੰਥ ਸਾਹਿਬ ਤੋਂ ਸਿੱਖ ਟੁੱਟ ਰਹੇ ਨੇ, ਟੁੱਟ ਰਹੇ। ਆ ਇੰਨੀ ਵੱਡੀ ਗਿਣਤੀ ਕਿਉਂ ਹੋਈ ਹੈ ਮਨਮਤੀਆਂ ਦੀ? ਇੱਥੋਂ ਹੀ ਗਏ ਨੇ, ਅਸਮਾਨ ਤੋਂ ਨਹੀਂ ਡਿੱਗੇ। ਤੇ ਉਹਨਾਂ ਦਾ ਦੋਸ਼ ਵੀ ਨਾ ਦਿਓ, ਉਹ ਆਪ ਨਹੀਂ ਸਾਰੇ ਗਏ, ਕੁਝ ਸਾਡੇ ਭੇਜੇ ਹੋਏ ਗਏ, ਕਿਉਂਕਿ ਗੁਰੂ ਘਰਾਂ ਵਿੱਚ ਇੱਕ ਦੂਜੇ ਮਤ ਦੀ ਈਰਖਾ, ਨਿੰਦਿਆ, ਦੂਜਿਆਂ ਨੂੰ ਬੁਰੇ ਹੀ ਕਹੀ ਜਾਂਦੇ। ਕਿਉਂ ਕਹਿੰਦੇ ਬੁਰੇ ਭਾਈ ਆਪਾਂ ਹੋਰਾਂ ਨੂੰ? ਚੰਗਾ ਕਹਿਣਾ ਆਉਂਦਾ ਹੀ ਨਹੀਂ, ਆਖੋ ਸਤਨਾਮ ਕਰੀਏ ਕੀ? ਕੋਈ ਇਤਿਹਾਸ ਗੁਰਬਾਣੀ ਦੇ ਹੱਥ ਤਾਂ ਆਉਂਦੇ ਨਹੀਂ, ਕਿਸੇ ਦੀ ਨਿੰਦਿਆ ਕਰਕੇ ਸਮਾਂ ਕੱਟ ਲਓ। ਉਸਦਾ ਹੈਡ ਪ੍ਰੀਸਟ ਪੰਡਿਤ ਕਿਰਪਾ ਰਾਮ ਐਡੀ ਵੱਡੀ ਪਦਵੀ ਤੋਂ ਅਸਤੀਫਾ ਦੇ ਕੇ ਆਇਆ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਜਦੋਂ ਹਿੰਦੂ ਧਰਮ ਬਚ ਗਿਆ। ਉਹਨੇ ਬੇਨਤੀ ਕੀਤੀ ਕਿ ਬਾਜਾਂ ਵਾਲੇ ਪ੍ਰੀਤਮਾ, ਮੇਰੀ ਪਹਿਲੀ ਬੇਨਤੀ ਤੁਸੀਂ ਮੰਨੀ, ਆਪਣੇ ਬਾਪੂ ਦੀ ਕੁਰਬਾਨੀ ਦੇ ਕੇ ਮੇਰਾ ਹਿੰਦੂ ਧਰਮ ਬਚਾ ਲਿਆ, ਮੇਰੇ ਧਰਮ ਖਾਤਰ ਤੁਸੀਂ ਆਪਣੇ ਬਾਪੂ ਨੂੰ ਲਾ ਦਿੱਤਾ। ਅੱਜ ਦੂਜੀ ਬੇਨਤੀ, ਪੰਡਿਤ ਕਿਰਪਾ ਰਾਮ ਜੀ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਹੁਣ ਮੇਰੀ ਇੱਕ ਹੋਰ ਬੇਨਤੀ ਹੈ ਕਿ ਹੁਣ ਮੈਨੂੰ ਆਪਣੇ ਧਰਮ ਦੇ ਲੇਖੇ ਲਾ ਲੈ। ਜੋ ਮੈਂ ਕਹਿ ਰਿਹਾ ਤੁਹਾਡੇ ਚਰਨਾਂ ਵਿੱਚ, ਦਿਸ ਵਨ ਇਜ ਗ੍ਰੇਟ ਟ੍ਰੈਜਡੀ, ਬਹੁਤ ਵੱਡਾ ਹਾਦਸਾ ਹੈ ਕਿ ਅਮਰਨਾਥ ਦਾ ਪੁਜਾਰੀ ਹੈਡ ਪ੍ਰੀਸਟ, ਸਾਰੀ ਹਿੰਦੂ ਧਰਮ ਦਾ ਹੈਡ, ਉਹਨੇ ਗੁਰੂ ਗੋਬਿੰਦ ਸਿੰਘ ਤੋਂ ਗਲ ਵਿੱਚ ਪੱਲਾ ਪਾ ਕੇ ਆ ਕੇ ਅੰਮ੍ਰਿਤ ਮੰਗਿਆ, ਮੈਨੂੰ ਅੰਮ੍ਰਿਤ ਛਕਾਓ। ਅਮਰਨਾਥ ਦੇ ਪੁਜਾਰੀ ਨੇ ਮੈਨੂੰ ਆਪਣੇ ਧਰਮ ਵਿੱਚ ਲਾਓ, ਤੁਸੀਂ ਮੇਰਾ ਧਰਮ ਬਚਾਇਆ। ਯਾਦ ਰੱਖਿਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਆਪ ਅੰਮ੍ਰਿਤ ਛਕਾਇਆ ਤੇ ਉਹਦਾ ਕਿਰਪਾ ਨਾਮ ਤੋਂ ਨਾਂ ਰੱਖਿਆ ਕਿਰਪਾ ਸਿੰਘ। ਜੇ ਅੱਜ ਦਰਸ਼ਨ ਕਰ ਰਹੇ ਨਾ ਤੁਸੀਂ, ਅੱਜ ਵੀ ਕਰ ਸਕਦੇ, ਜਦੋਂ ਜਾਓ ਦੋ ਜਗ੍ਹਾ ਜ਼ਰੂਰ ਜਾਇਓ, ਦੋ ਜਗ੍ਹਾ।